are watching Channel Y. Channel Y, a South Asian Canadian channel. ਚੈਨਲ ਵਾਈ ਦੇ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਰੇਸ਼ ਸ਼ਰਮਾ, ਇਸ ਟਾਈਮ ਬਠਿੰਡਾ ਦੇ ਅਸੀਂ ਪ੍ਰੈਸ ਕਲੱਬ ਖੜੇ ਹਾਂ ਜਿੱਥੇ ਅੱਜ ਪੰਥਕ ਜਥੇਬੰਦੀਆਂ ਵੱਲੋਂ ਜਿਹੜੇ ਨੁਮਾਇੰਦੇ ਆ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਹ ਮਾਮਲਾ ਜਿਹੜਾ ਬੇਅਦਬੀ ਦੇ ਮਾਮਲੇ ਦੇ ਵਿੱਚ ਕਲੋਜ਼ ਰਿਪੋਰਟ ਦਿੱਤੀ ਗਈ ਹੈ, ਸੀ ਬੀ ਆਈ ਵੱਲੋਂ ਕਲੀਨ ਚਿੱਟ ਦਿੱਤੀ ਗਈ ਹੈ ਅਤੇ ਇਹ ਉਸ ਨੂੰ ਲੈ ਕੇ ਜਿਹੜੇ ਪੰਥਕ ਜਥੇਬੰਦੀਆਂ ਵੱਲੋਂ ਜਿਹੜਾ ਰੋਸ ਮਾਰਚ ਕੀਤਾ ਜਾਊਗਾ। ਅਤੇ ਅਸੀਂ ਗੱਲ ਕਰਦੇ ਹਾਂ ਸਾਡੇ ਨਾਲ ਯੂਨਾਈਟਡ ਅਕਾਲੀ ਦਲ ਦੇ ਪ੍ਰਧਾਨ ਗੁਰਦੀਪ ਸਿੰਘ ਜੀ ਹੈਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੇਅਦਬੀ ਹੋਈ। ਬਾਦਲ ਸਰਕਾਰ 'ਚ ਉਹਨਾਂ ਨੇ 3 ਸਾਲ ਤੋਂ ਸ਼ਹੀਦੀ ਮਿਲੀ, ਲਗਾਤਾਰ ਪੰਥਕ ਜਥੇਬੰਦੀਆਂ ਸੰਘਰਸ਼ ਕਰਦੀਆਂ ਰਹੀਆਂ। ਪਿਛਲੇ ਸਾਲ ਬੜਾ ਲੰਬਾ ਮੋਰਚਾ ਲੱਗਿਆ, ਦੇਸ਼ ਭਰ ਦੇ ਵਿੱਚੋਂ ਹਰ ਇੱਕ ਧਰਮ ਦੇ ਲੱਖਾਂ ਲੋਕਾਂ ਨੇ ਬਰਗਾੜੀ ਪਹੁੰਚ ਕੇ ਇੱਕ ਸਰਕਾਰ ਦੇ ਦੁਆਰ ਬਣਾਏ। ਦੋਸ਼ੀ ਫੜੇ ਗਏ 24-25 ਦੋਸ਼ੀ, ਉਹ ਦੋਸ਼ੀਆਂ ਨੇ ਅਦਾਲਤ ਦੇ ਵਿੱਚ ਸਵੀਕਾਰ ਕਰ ਲਿਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ। ਪੰਜਾਬ ਦੀ ਪੁਲਿਸ ਦੀ ਜਿਹੜੀ ਸੈੱਟ ਬਣੀ ਸੀ ਉਹਨਾਂ ਨੇ ਵੀ ਉਹਦਾ ਕਿਹਾ ਵੀ ਹਾਂ ਇਹ ਦੋਸ਼ੀ ਹੈ। ਸਾਰਾ ਕੇਸ ਸਾਰੇ ਲੋਕਾਂ ਦੇ ਸਾਹਮਣੇ ਰੱਖਿਆ, ਪ੍ਰੈਸ ਦੇ ਸਾਹਮਣੇ ਰੱਖਿਆ। ਸੀ ਬੀ ਆਈ ਦੀ ਜਿਹੜੀ ਟੀਮ ਮੋਗੇ ਆਈ ਉਹਨਾਂ ਨੇ ਵੀ ਕਿਹਾ ਕਿ ਜੋ ਪੰਜਾਬ ਪੁਲਿਸ ਦੀ ਰਿਪੋਰਟ ਆ ਉਹ ਸਹੀ ਹੈ। ਇਹ ਰਾਤੇ ਰਾਤ ਇਹ ਕਹਿ ਦੇਣਾ ਜੀ ਇਹ ਤਾਂ ਕੋਈ ਸਬੂਤ ਹੀ ਨਹੀਂ, ਸਾਨੂੰ ਇਹ ਮਹਿਸੂਸ ਹੁੰਦਾ ਪੰਥ ਲਈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਸਮਝਦਾ ਸਾਰਾ, ਅਤੇ ਮੈਂ ਇਹ ਸਮਝਦਾ ਕਿ ਮਨੁੱਖਤਾ ਲਈ ਸਾਨੂੰ ਮਹਿਸੂਸ ਹੁੰਦਾ ਕਿ ਜਿਵੇਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਸੀ, ਬੜਾ ਵੱਡੇ ਜਖਮ ਜਿਹੜੇ ਅੱਜ ਤੱਕ ਵੀ ਸਰਕਾਰਾਂ ਨੂੰ ਇਸ ਸਿਸਟਮ ਨੂੰ ਘੁੱਟਣੇ ਪੈ ਰਹੇ ਆ। ਸੰਸਾਰ ਭਰ ਦੇ ਵਿੱਚ ਸਿੱਖਾਂ ਦੇ ਵਿੱਚ ਰੋਸ ਆ, ਇਹ ਉਹਦਾ ਹੀ ਵੱਡਾ ਗੁਨਾਹ ਅਤੇ ਪਾਪ ਸਾਡੇ ਨਾਲ ਕੀਤਾ ਜਾ ਰਿਹਾ। ਕੈਪਟਨ ਅਮਰਿੰਦਰ ਸਿੰਘ ਵੀ ਉਹਦੇ ਭਾਗੀਦਾਰ ਹੈ, ਉਹਦੇ ਸੁਖਬੀਰ ਸਿੰਘ ਬਾਦਲ ਵੀ ਭਾਗੀਦਾਰ ਹੈ, ਅਤੇ ਅੱਜ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਇਹਨੂੰ ਬਹੁਤ ਗਿਣਤੀ ਦਾ ਬੜਾ ਵੱਡਾ ਹੰਕਾਰ ਆ, ਹਥਿਆਰਾਂ ਦਾ ਬੜਾ ਹੰਕਾਰ ਆ। ਉਹ ਇੱਕ ਘੱਟ ਗਿਣਤੀ ਨੂੰ ਜਿਹਦੇ ਦੇਸ਼ ਲਈ ਬੜੀਆਂ ਵੱਡੀਆਂ ਕੁਰਬਾਨੀਆਂ ਉਹਦੇ ਜਜ਼ਬਾਤਾਂ ਨੂੰ ਕੁਝ ਰਹੀ ਹੈ। ਅਸੀਂ ਸਮਝਦੇ ਹਾਂ ਕਿ ਜੋ ਸਾਡੀਆਂ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਯੂਨਾਈਟਡ ਅਕਾਲੀ ਦਲ ਦਲ ਖਾਲਸਾ ਨੇ ਏਕਾ ਕਰਕੇ ਇਸ ਲਈ ਸੰਘਰਸ਼ ਕਰਨ ਦਾ ਪ੍ਰੋਗਰਾਮ ਲਿਖਿਆ, ਹੋਰ ਜਥੇਬੰਦੀਆਂ ਨੂੰ ਸਾਰੇ ਧਰਮਾਂ ਨੂੰ ਵੀ ਅਸੀਂ ਨਾਲ ਲਵਾਂਗੇ। ਅਸੀਂ ਜੋ ਸਾਡੀ ਸ਼ਕਤੀ ਹੈ ਪੂਰੀ ਦ੍ਰਿੜਤਾ ਨਾਲ ਇਨਸਾਫ ਦੇ ਲਈ ਅਸੀਂ ਲੜਾਈ ਲੜਾਂਗੇ। ਸਾਨੂੰ ਉਮੀਦ ਹੈ, ਆਸ ਹੈ ਸਾਡੀ ਜਿੱਤ ਦੀ, ਕਿਉਂਕਿ ਪਰਮਾਤਮਾ ਇਨਸਾਫ ਦੀ ਜਿਹੜੀ ਆਵਾਜ਼ ਹੈ ਉਹ ਸਾਡੇ ਨਾਲ ਹੈ, ਅਤੇ ਜਿਹੜੇ ਲੋਕ ਸਾਡਾ ਵਿਰੋਧ ਕਰ ਰਹੇ ਆ, ਧੱਕਾ ਕਰ ਰਹੇ ਆ, ਉਹਨਾਂ ਨੂੰ ਹੰਕਾਰ ਹੈ, ਉਹਨੂੰ ਹਥਿਆਰਾਂ ਦਾ, ਸਤਾ ਦਾ, ਪੈਸੇ ਦਾ, ਉਹਨਾਂ ਨੇ ਬਲਾਤਕਾਰੀਆਂ ਦਾ ਸਾਥ ਦੇ ਰਹੇ ਆ, ਉਹਨਾਂ ਦੀ ਹਾਲ ਵੱਛ ਹੋਈ। ਇੱਕ 15 ਅਗਸਤ ਨੂੰ ਲੈ ਕੇ ਰੋਸ ਮਾਰਚ ਨੂੰ ਕਾਲਾ ਦਿਵਸ ਵੀ ਮਨਾਇਆ ਜਾ ਰਿਹਾ, ਇਸੇ ਰੋਸ ਵਜੋਂ ਉੱਤੇ ਜਿਹੜਾ ਮੋਰਚੇ ਦੀ ਸ਼ੁਰੂਆਤ ਇਹ ਇਹਨਾਂ ਮੰਗਾਂ ਦੇ ਉੱਤੇ ਪਾਣੀਆਂ ਦਾ ਮਾਮਲਾ ਹੈ, ਕਾਲੇ ਕਾਨੂੰਨ ਬਣਾਏ ਜਾ ਰਹੇ ਆ, ਦੇਸ਼ ਦੇ ਵਿੱਚੋਂ ਜਮਹੂਰੀਅਤ ਖਤਮ ਕੀਤੀ ਜਾ ਰਹੀ ਹੈ, ਐਮਰਜੈਂਸੀ ਤੋਂ ਭੈੜੇ ਹਾਲਾਤ ਪੈਦਾ ਹੋਏ। ਅਸੀਂ 370 ਧਾਰਾ ਖਤਮ ਕਰਨ ਦਾ ਵਿਰੋਧ ਕਰਦੇ ਹਾਂ, ਕਿਉਂਕਿ ਉਹ ਵੀ ਇੱਕ ਸਮਝੌਤਾ ਸੀ। ਉਸ ਦਿਨ ਅਸੀਂ 3 ਘੰਟੇ ਲਈ ਕੋਈ ਕਾਰੋਬਾਰ ਜਿਵੇਂ ਨਹੀਂ ਪਾਉਣਾ, ਕੋਈ ਟ੍ਰੈਫਿਕ ਜਿਵੇਂ ਨਹੀਂ ਪਾਉਣਾ, ਕੋਈ ਸਰਕਾਰੀ ਪ੍ਰੋਗਰਾਮ ਜਿਵੇਂ ਨਹੀਂ, 3 ਘੰਟਿਆਂ ਦਾ ਰੋਸ ਮਨਾ ਕੇ ਅਸੀਂ ਆਪਣੇ ਮੋਰਚੇ ਦੀ ਸ਼ੁਰੂਆਤ ਕਰ ਰਹੇ ਹਾਂ। ਇਸ ਮੋਰਚੇ ਨੂੰ ਜਿਹੜੀਆਂ ਸਾਡੀਆਂ ਇਨਸਾਫ ਦੀਆਂ ਆਵਾਜ਼ ਆ ਇਹਦੀ ਜਿੱਤ ਤੱਕ ਜੋ ਸਾਨੂੰ ਲੋਕਾਂ ਵੱਲੋਂ ਗੁਰੂ ਜੀ ਮਹਾਰਾਜ ਦੇ ਹੁਕਮ ਦੇ ਮੁਤਾਬਕ ਦੋਸ਼ਾਂ ਦੀ ਪ੍ਰਾਪਤ ਹੋਈ ਅਸੀਂ ਲੜਾਂਗੇ। ਧੰਨਵਾਦ। ਹੋਰ ਵੀ ਸਾਡੇ ਨਾਲ ਜਿੱਥੇ ਬੰਦੀਆਂ ਦੇ ਨੁਮਾਇੰਦੇ ਹੈਗੇ ਆ, ਅਸੀਂ ਗੱਲ ਕਰਾਂਗੇ ਦਾ ਸਾਡੇ ਜਿਹੜੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ, ਕਿਉਂਕਿ ਜਦੋਂ ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਵੱਲੋਂ ਸੈੱਟ ਬਣਾਈ ਗਈ ਹੈ, ਜਦੋਂ ਉਹਨਾਂ ਨੂੰ ਦੋਸ਼ੀ ਨਾਮਜ਼ਦ ਕਰ ਰਹੀ ਹੈ, ਜਦੋਂ ਉਹਨਾਂ ਨੇ ਦੋਸ਼ੀ ਸਿੱਧ ਕਰਤਾ, ਉਹਨਾਂ ਨੂੰ ਪਤਾ ਲੱਗ ਚੁੱਕਿਆ, ਸਰਕਾਰ ਨੇ ਇਹ ਕਲੀਅਰ ਕਰਤਾ ਕਿ ਇਹ ਦੋਸ਼ੀ ਹੋ ਚੁੱਕੇ ਆ, ਉਹ ਬਿਆਨ ਉਹਨਾਂ ਦੇ ਹੋ ਗਏ, ਤਾਂ ਫਿਰ ਉਹ ਸੀ ਬੀ ਆਈ ਉੱਪਰੋਂ ਆ ਕੇ ਇੱਕ ਤਰ੍ਹਾਂ ਦਾ ਕੇਸ ਜਿਹੜਾ ਹੈ ਉਹਨੂੰ ਡਿਸਕਲੋਜ਼ ਕਰਦੀ, ਉਹਨੂੰ ਬੰਦ ਕਰਨ ਦੀ ਅਪੀਲ ਕਰਦੀ ਹੈ। ਇਹ ਸਾਨੂੰ ਸਾਡੇ ਸਮਝ ਤੋਂ ਬਾਹਰ ਹੈ ਕਿ ਜਿਹੜੀ ਸੈਂਟਰ ਸਰਕਾਰ ਹੈ ਉਹਦੇ 'ਤੇ ਸੁਖਬੀਰ ਬਾਦਲ ਅਤੇ ਉਹਨਾਂ ਦਾ ਪਰਿਵਾਰ ਹੈ ਇਹਨਾਂ ਨੂੰ ਦਬਾਅ ਪਾ ਰਿਹਾ ਕਿ ਕਹਿੰਦੇ ਵੀ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਇਨਸਾਫ ਨਾ ਮਿਲੇ। ਪਰ ਅਸੀਂ ਸਿੱਖ ਜਥੇਬੰਦੀਆਂ ਹਰ ਹਾਲਤ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹਦਾ ਇਨਸਾਫ ਲੈ ਕੇ ਜਥੇਬੰਦੀਆਂ ਸ਼ਾਮਿਲ ਹੋਈਆਂ। ਅਸੀਂ ਇਹ ਜਿਹੜਾ ਹੈ ਵਿਰੋਧ ਦੇ ਵਿੱਚ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਲ ਖਾਲਸਾ ਜਨੈਕਟਡ ਅਕਾਲੀ ਦਲ ਅਤੇ ਹੋਰ ਵੀ ਪੰਥਕ ਜਥੇਬੰਦੀਆਂ ਜਿਹਦੇ ਬਾਮਨ ਦੇਸ਼ ਰਾਮ ਜੀ ਬਹੁਜਨ ਸਮਾਜ ਪਾਰਟੀ ਹੋਰ ਸਾਨੂੰ ਬਹੁਤ ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਆ ਉਹਦੇ 'ਚ ਤਕਰੀਬਨ ਸਾਰੀਆਂ ਪਾਰਟੀਆਂ ਸ਼ਾਮਿਲ ਹੋਈਆਂ ਅਤੇ ਅਸੀਂ ਉਹਨਾਂ ਸਾਰਿਆਂ ਨੂੰ ਵੀ ਸੱਦਾ ਪੱਤਰ ਦਿੰਦੇ ਹਾਂ ਕਿ 15 ਅਗਸਤ ਨੂੰ ਜਿਹੜਾ ਹੈ ਉਹ ਆਪਾਂ ਬਲੈਕ ਡੇ ਮਨਾਉਣਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਬੇਅਦਬੀ ਦੇ ਸੰਬੰਧ ਵਿੱਚ ਸਾਨੂੰ ਨਾ ਪੰਜਾਬ ਸਰਕਾਰ ਨੇ ਨਾ ਸੈਂਟਰ ਸਰਕਾਰ ਨੇ ਸਾਨੂੰ ਇਹਦੇ ਵਿੱਚ ਨਿਆਂ ਨਹੀਂ ਦਿੱਤਾ ਉਲਟਾ ਸਾਡੇ 'ਤੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਜਿਹੜਾ ਹੈ ਇਹ ਸਾਡੇ ਨੌਜਵਾਨਾਂ ਨੂੰ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ ਵਿੱਚ ਗ੍ਰਿਫਤਾਰ ਕਰਨਾ ਸਿੱਖਾਂ ਨੂੰ ਇਹਦੇ 'ਚ ਨਾਮਜ਼ਦ ਕਰਨਾ ਜੇਕਰ ਹੁਣ ਸਿੱਟ ਬਣ ਕੇ ਕੋਈ ਕੇਸ ਕਲੀਅਰ ਹੋਇਆ ਤਾਂ ਉਹ ਸਿੱਟ ਜਿਹੜੀ ਇੱਕ ਪਾਸੇ ਹੋ ਚੁੱਕੀ ਹੈ ਕਿ ਇਹ ਜਿਹੜਾ ਹੋਇਆ ਉਹ ਸਮੀਰ ਸੈਣੀ ਸੁਖਬੀਰ ਬਾਦਲ ਇਹ ਸਾਰੇ ਇਹਨਾਂ ਦੀ ਮਿਲੀ ਭੁਗਤ ਹੈ ਇਸੇ ਸਰਸੇ ਵਾਲੇ ਸਾਹਿਬ ਦੀ ਤਾਂ ਹੁਣ ਇਸ ਨੂੰ CBI ਇੱਕ ਉੱਪਰੋਂ ਆ ਕੇ ਆਪਣੇ ਤੌਰ 'ਤੇ ਸੈਂਟਰ ਵਿੱਚ ਦਖਲਅੰਦਾਜ਼ੀ ਕਰਕੇ ਇਸ ਕੇਸ ਨੂੰ ਬੰਦ ਕਰ ਰਿਹਾ ਜੋ ਕਿ ਅਸੀਂ ਕਿਸੇ ਵੀ ਹਾਲਤ ਵਿੱਚ ਨਹੀਂ ਕਰਨ ਦੇਵਾਂਗੇ। ਇਹ ਸੀ ਆਪਣੇ ਪਰਮਿੰਦਰ ਵਾਲਿਆਂ ਲਈ ਅਤੇ ਸਾਡੇ ਨਾਲ ਦਲ ਖਾਲਸਾ ਦੇ ਭਾਈ ਬਾਬਾ ਹਰਦੀਪ ਸਿੰਘ ਜੀ ਆ ਉਹਨਾਂ ਨਾਲ ਵੀ ਗੱਲ ਕਰਨੀ ਬਾਬਾ ਜੀ ਜਥੇਬੰਦੀਆਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਜਿਹੜੀ CBI ਵੱਲੋਂ ਕਲੀਨ ਚਿੱਟ ਅਸੀਂ 15 ਅਗਸਤ ਦਾ ਆਜ਼ਾਦੀ ਦਿਨ ਜਿਹਨੂੰ ਕਹਿੰਦਾ ਆ ਰਹੇ ਹਾਂ ਅਸੀਂ ਉਹ ਦਿਨ ਕਾਲਾ ਦਿਨ ਤਕਰੀਬਨ ਲੰਮੇ ਸਮੇਂ ਤੋਂ ਮਨਾਉਂਦੇ ਆ ਰਹੇ ਹਾਂ ਐਕਚੁਲੀ ਅਸੀਂ ਸਾਰੀਆਂ ਹੀ ਤਕਰੀਬਨ ਸਿੱਖ ਜਥੇਬੰਦੀਆਂ ਹੋ ਕੇ ਅਸੀਂ ਉਹੀ ਦਿਨ ਕਾਲਾ ਦਿਨ ਬਾਈਕਾਟ ਦਾ ਦਿਨ ਅਤੇ ਬਾਈਕਾਟ ਅਸੀਂ ਕਿਉਂ ਕਰ ਰਹੇ ਹਾਂ ਕਿ ਸਾਨੂੰ ਨਿਆਂ ਨਹੀਂ ਮਿਲਦਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨਿਆਂ ਨਹੀਂ ਮਿਲਿਆ ਜੇ ਸਿੱਟ ਬੈਠੀ ਉਹ ਗੁਰਮੂਲ ਨਹੀਂ ਹੋਈ ਅਮੀਰ ਬਣੀ ਉੱਥੇ ਸਾਨੂੰ ਨਿਆਂ ਨਹੀਂ ਮਿਲਿਆ ਹਰ ਪੈਰ ਪੈਰ 'ਤੇ ਸਾਡੇ ਨਾਲ ਧੋਖਾ ਹੋਇਆ ਆ 47 ਤੋਂ ਲੈ ਕੇ ਅੱਜ ਤੱਕ ਅਤੇ ਉਸ ਨੂੰ ਲੈ ਕੇ ਅਸੀਂ ਸਾਰੇ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਅਤੇ ਪੂਰੇ ਵਰਲਡ ਨੂੰ ਦੱਸਣ ਜਾ ਰਹੇ ਹਾਂ ਕਿ ਸਾਡੇ ਨਾਲ ਬੇਨਿਆਈ ਹੋਈ ਆ ਸਾਨੂੰ ਇਨਸਾਫ ਨਹੀਂ ਮਿਲਿਆ ਜਿਹੜੀਆਂ ਆਜ਼ਾਦੀ ਪਸੰਦ ਕੌਮਾਂ ਹੁੰਦੀਆਂ ਨੇ ਉਹ ਜਿੰਨਾ ਚਿਰ ਇਨਸਾਫ ਨਾ ਮਿਲਦੇ ਉਹਨਾਂ ਜ਼ਰੂਰ ਲੜਦੀਆਂ ਰਹਿੰਦੀਆਂ ਨੇ ਅਤੇ ਮੈਂ ਆਪਣੇ ਵੱਲੋਂ ਸਮੁੱਚੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ 15 ਤਰੀਕ ਨੂੰ ਜਿਹੜੇ ਜਿਹੜੇ ਜ਼ਿਲ੍ਹਿਆਂ ਸਾਰਿਆਂ 'ਚ ਆਪਦੇ ਜ਼ਿਲ੍ਹੇ 'ਚ ਪਹੁੰਚ ਕੇ ਅਤੇ ਉਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਕੇ ਅਤੇ ਅਸੀਂ ਸਰਕਾਰਾਂ ਨੂੰ ਦੱਸ ਦਈਏ। ਦੂਜੀ ਮੈਂ ਇਹ ਕਹਿਣੀ ਚਾਹੁੰਦਾ ਕਿ ਸਾਡੇ ਜਿੰਨੇ ਵੀ ਮੁਲਾਜ਼ਮ ਨੇ ਜਾਂ ਕੋਈ ਬੱਚੇ ਸਕੂਲਾਂ 'ਚ ਜਾਂਦੇ ਨੇ ਉਹਨਾਂ ਨੂੰ ਵੀ 15 ਅਗਸਤ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਹਿੱਸਾ ਨਹੀਂ ਲੈਣਾ ਚਾਹੀਦਾ ਅਤੇ ਖਾਸ ਕਰਕੇ ਮੈਂ ਪ੍ਰੈਸ ਨੂੰ ਵੀ ਕਹੂੰਗਾ ਕਿ ਜਿਹੜੇ ਸਰਕਾਰਾਂ ਦੇ ਪ੍ਰੋਗਰਾਮ ਹੋ ਰਹੇ ਨੇ ਕਿ ਉਹਦਾ ਪ੍ਰੈਸ ਵੀ ਜੇ ਬਾਈਕਾਟ ਕਰਕੇ ਸਾਡਾ ਸਾਥ ਦਿੰਦੀ ਆ ਤਾਂ ਸਾਨੂੰ ਇਹ ਮਹਿਸੂਸ ਜ਼ਰੂਰ ਹੋ ਜੂਗਾ ਕਿ ਇਹ ਵੀ ਇੱਕ ਜਿਹੜਾ ਚੌਥਾ ਪਾਵਾ ਆ ਇਹ ਸਾਡੇ ਨਾਲ ਖੜਾ। ਅਸੀਂ ਵੱਖ ਵੱਖ ਜਿਹੜੇ ਨੁਮਾਇੰਦੇ ਆ ਜਥੇਬੰਦੀਆਂ ਦੇ ਜਿਨ੍ਹਾਂ ਨੇ ਰੋਸ ਪ੍ਰਗਟ ਕੀਤਾ ਅਤੇ 15 ਤਰੀਕ ਨੂੰ ਜਿਹੜਾ ਕਾਲਾ ਦਿਵਸ ਜਿਹੜਾ ਇਹ ਮਨਾਇਆ ਜਾ ਰਿਹਾ ਅਤੇ ਇਹਨਾਂ ਨੇ ਲੋਕਾਂ ਨੂੰ ਇਸ ਰੋਸ ਦੇ ਵਿੱਚ ਸ਼ਾਮਿਲ ਹੋਣ ਲਈ ਸੱਦਾ ਪੱਤਰ ਵੀ ਦਿੱਤਾ ਹੈ ਇੱਥੋਂ ਤੱਕ ਕਿ ਜਿਹੜੀ ਪ੍ਰੈਸ ਆ ਉਸ ਨੂੰ ਵੀ ਇਹਨਾਂ ਨੇ ਸੱਦਾ ਦਿੱਤਾ ਵੀ ਉਹ ਵੀ ਆਓ ਅਤੇ ਰੋਸ ਪ੍ਰਗਟ ਕਰਾਂਗੇ ਕਿਉਂਕਿ CBI ਵੱਲੋਂ ਬੇਅਦਬੀ ਦੇ ਮਾਮਲੇ ਦੇ ਵਿੱਚ ਕਲੀਨ ਚਿੱਟ ਦਿੱਤੀ ਗਈ ਆ। ਮੈਂ ਨਰੇਸ਼ ਸ਼ਰਮਾ, ਚੈਨਲ Y, ਬਠਿੰਡਾ। You are watching Channel Y, a South Asian Canadian channel.